ਪੰਜਾਬ ਸਰਕਾਰ ਦੇ ਵੱਲੋਂ 2024-25 ਦਾ ਬਜਟ ਪੇਸ਼ ਕਰ ਦਿੱਤਾ ਗਿਆ ਹੈ। ਖੇਤੀਬਾੜੀ ਦੀ ਗੱਲ ਕਰੀਏ ਤਾਂ ਖੇਤੀਬਾੜੀ ਦੇ ਲਈ 13,784 ਕਰੋੜ ਰੁਪਏ ਰੱਖੇ ਗਏ ਨੇ ਤਾਂ ਕਿਸਾਨਾਂ ਦੇ ਨਾਲ ਮੌਜੂਦ ਆ। ਕਿੰਨਾ ਕੁ ਫਾਇਦੇਮੰਦ 2024-25 ਦਾ ਪੰਜਾਬ ਸਰਕਾਰ ਦਾ ਬਜਟ ਆ, ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਕੀ ਨਾਮ ਆ ਤੁਹਾਡਾ ਜੀ? ਮੈਂ ਜਨਕ ਸਿੰਘ ਭੁਟਾਲ, ਮੀਤ ਪ੍ਰਧਾਨ ਪੰਜਾਬ ਭਾਰਤੀ ਕਿਸਾਨੀਆਂ ਨੇ ਏਕਤਾ ਗ੍ਰਹਿ। ਭੁਟਾਲ ਸਾਹਿਬ, ਪੰਜਾਬ ਸਰਕਾਰ ਦਾ 2024-25 ਦਾ ਜਿਹੜਾ ਬਜਟ ਆ ਪੇਸ਼ ਹੋ ਚੁੱਕਿਆ, 13,784 ਰੁਪਏ ਖੇਤੀਬਾੜੀ ਦੇ ਲਈ ਰੱਖੇ ਗਏ ਨੇ, ਕਿਸ ਤਰੀਕੇ ਨਾਲ ਦੇਖਦੇ ਹੋ ਇੱਕ ਵੱਡਾ ਬਜਟ? ਦੇਖੋ, 13,784 ਜਿਹੜਾ ਪੰਜਾਬ ਸਰਕਾਰ ਇਹ ਕਹਿ ਰਹੀ ਵੀ ਬਹੁਤ ਵੱਡਾ ਬਜਟ ਰੱਖਿਆ, ਇਹ ਵੱਡਾ ਬਜਟ ਨਹੀਂ ਹੈ। ਇਹ ਬਜਟ ਨਾ ਇਹਨੇ ਕਿਸਾਨਾਂ ਦਾ ਫਾਇਦਾ ਕਰਨਾ, ਕਿਉਂਕਿ ਕਿਸਾਨਾਂ ਤੱਕ ਇਸ ਬਜਟ ਨੇ ਆਉਣੀ ਨਹੀਂ। ਜੇ ਗੰਨੇ ਦੀ ਪੇਮੈਂਟ ਦੀ ਗੱਲ ਕਰਦੇ ਹੈ, ਉਹ ਵੀ ਪੰਜਾਬ ਸਰਕਾਰ ਨੇ ਪਹਿਲਾਂ ਵੀ ਦਿੰਦੀ ਹੈ, ਹੁਣ ਵੀ ਦਿੰਦੀ ਹੈ। ਜਿਹੜੀ ਬਿਜਲੀ ਦੇ ਉੱਤੇ ਸਬਸਿਡੀ ਦੇਣ ਦੀ ਗੱਲ ਕਰਦੀ ਹੈ, ਉਹ ਇਹ ਲਗਾਤਾਰ ਪਹਿਲਾਂ ਦੇ ਰਹੀ ਹੈ, ਇਹ ਕੋਈ ਨਵੀਂ ਮੰਗ ਤਾਂ ਹੈ ਨਹੀਂ, ਵੀ ਨਵੀਂ ਪਾਈ ਹੈ। ਅਗਲੀ ਗੱਲ ਇਹ ਵੀ ਜਿਹੜੀ ਮਸ਼ੀਨਰੀ ਸੰਦ ਹੈ ਉਹ 'ਤੇ ਅਸੀਂ ਸਬਸਿਡੀ ਵਾਸਤੇ ਰੱਖੇ ਹੈ, ਉਹ ਪਹਿਲਾਂ ਵੀ ਦਿੰਦੇ ਆਏ ਹੈ, ਪਰ ਜਿਹੜੀ ਉਹ ਸਬਸਿਡੀ ਦਿੰਦੇ ਹੈ, ਚਾਹੇ ਉਹ ਬੀਜ 'ਤੇ ਦਿੰਦੇ ਹੈ ਚਾਹੇ ਉਹ ਮਸ਼ੀਨਰੀ ਦਿੰਦੇ ਹੈ, ਉਹ ਸਾਰੀ ਸਬਸਿਡੀ ਉਹ ਉਹਨਾਂ ਕਾਰਪੋਰੇਟ ਘਰਾਣਿਆਂ ਦੇ ਲਵੇ ਵਗ ਜਾਂਦੀ ਹੈ। ਕਿਸਾਨ ਦਾ ਇਹਦੇ ਨਾਲ ਕੋਈ ਭਲਾ ਨਹੀਂ ਹੁੰਦਾ। ਇਹ ਅਸੀਂ ਸਮਝਦੇ ਹਾਂ ਵੀ ਇਹ ਬਜਟ 'ਚ ਕਿਸਾਨ ਵਾਸਤੇ ਰੱਖਿਆ, ਇਹ ਉਹਨਾਂ ਵਾਸਤੇ ਰੱਖਿਆ ਜਿਹੜੇ ਉਹਨਾਂ ਦੇ ਕਾਰਪੋਰੇਟ ਅਦਾਰੇ ਹੈ। ਪਰ ਇੱਕ ਹੋਰ ਵੀ ਆ, ਲੰਬੇ ਸਮੇਂ ਤੋਂ ਆਪਾਂ ਕਣਕ ਅਤੇ ਝੋਨੇ ਦੀ ਫਸਲ ਤੋਂ ਖਹਿੜਾ ਛਡਾਉਣਾ ਚਾਹੁੰਦੇ ਹਾਂ, ਤਾਂ ਅਲੱਗ ਅਲੱਗ ਫਸਲਾਂ ਦੀ ਬਿਜਾਈ ਦੇ ਲਈ ਵੀ ਇੱਕ ਵੱਡੀ ਜਿਹੜੀ ਅਮਾਊਂਟ ਰੱਖੀ ਗਈ ਆ, ਜਾਂ ਜਿਵੇਂ ਤੁਸੀਂ ਗੰਨੇ ਦੀ ਬਕਾਏ ਰਾਸ਼ੀ ਵਾਸਤੇ ਕਹਿੰਦੇ ਹੋ, ਉਹਨਾਂ ਵਾਸਤੇ ਵੀ ਇੱਕ ਵੱਡੀ ਅਮਾਊਂਟ ਰੱਖੀ ਗਈ ਆ, ਉਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ ਵੀ ਕਿਤੇ ਨਾ ਕਿਤੇ ਫਾਇਦਾ ਹੋਊਗਾ ਕਿਸਾਨੀ ਦੇ ਲਈ? ਦੇਖੋ, ਜਿਹੜੀ ਅਮਾਊਂਟ ਇਹਨਾਂ ਨੇ ਰੱਖੀ ਹੈ, ਇਹ ਪੈਸਾ ਪਹਿਲਾਂ ਵੀ ਰੱਖਦੇ ਰਹੇ ਹੈ। ਅਸਲ ਦੇ ਵਿੱਚ ਅਸੀਂ ਇਹ ਕਹਿੰਦੇ ਹਾਂ ਵੀ ਜਿਹੜੀ ਖੇਤੀ ਨੀਤੀ ਅਸੀਂ ਪੰਜਾਬ ਸਰਕਾਰ ਨੂੰ ਦੇ ਕੇ ਆਏ ਹਾਂ, ਉਸ ਖੇਤੀ ਨੀਤੀ ਦੀਆਂ 8 ਪਹਿਲੀਆਂ ਮੱਦਾਂ ਨੇ, ਜਿਹੜੀਆਂ ਮੱਦਾਂ 'ਚ ਗੱਲਾਂ ਆਉਂਦੀਆਂ ਨੇ ਕਿ ਕਿਸਾਨ ਦੀ ਜ਼ਮੀਨ ਦੀ ਟੋਟ ਹੈ ਉਹ ਖਤਮ ਹੋਵੇ, ਇਹ ਅਸੀਂ ਨਹੀਂ ਕਹਿੰਦੇ। ਇਹਨਾਂ ਨੇ ਸਵਾਮੀਨਾਥਨ ਕਮਿਸ਼ਨ ਬਿਠਾਇਆ ਸੀ, ਉਹ ਕਮਿਸ਼ਨ ਕਹਿੰਦਾ ਸੀ ਕਿ ਕਿਸਾਨਾਂ ਲਈ ਵੀ ਜ਼ਮੀਨ ਹੋਣੀ ਚਾਹੀਦੀ ਹੈ। ਫਿਰ ਸਵਾਲ ਇਹ ਉੱਠਦਾ ਵੀ ਉਹ ਜ਼ਮੀਨ ਇਹਨਾਂ ਦੇ ਕਾਨੂੰਨ ਮੁਤਾਬਕ ਕਾਨੂੰਨ ਬਣਿਆ ਹੋਇਆ, ਜਿਹੜਾ ਭਗਵੰਤ ਮਾਨ ਕਹਿੰਦਾ ਵੀ ਅਸੀਂ ਪੰਚਾਇਤੀ ਜ਼ਮੀਨਾਂ ਖੋਲ੍ਹਾਂਗੇ ਜੀ, ਅਸੀਂ ਆ ਫਲਾਣਾ ਬੰਗਲਾ ਖੋਲ੍ਹਾਂਗੇ, ਅਸੀਂ ਕਹਿੰਦੇ ਹਾਂ ਵੀ ਤੂੰ ਜਿਹੜਾ ਕਾਨੂੰਨ ਬਣਾਇਆ ਕਾਨੂੰਨ ਮੁਤਾਬਕ ਜਿਹਦੀ ਜ਼ਮੀਨ ਬਾਹਰ ਨਿਕਲੀ ਹੋਈ ਹੈ ਉਹ ਜ਼ਮੀਨ ਇਕੱਠੀ ਰੁਕੇਰ ਕਰਕੇ ਜਾਂ ਜਿਹੜੇ ਬੇਜ਼ਮੀਨੇ ਕਿਸਾਨ ਹੈ ਜਾਂ ਕਿਸਾਨ ਹੈ ਉਹਨਾਂ 'ਚ ਵੰਡੀ ਜਾ ਸਕਦੀ ਹੈ। ਦੂਜੀ ਗੱਲ ਅਸੀਂ ਕਹਿੰਦੇ ਹਾਂ ਵੀ ਜਿਹੜਾ ਸਾਡੇ ਕਰਜ਼ਾ ਚੜ੍ਹੇ ਇਹਨਾਂ ਦੀ ਗਲਤ ਨੀਤੀਆਂ ਕਰਕੇ ਚੜ੍ਹੇ, ਇਹਨਾਂ ਨੇ ਆਈ ਫਸਲ ਦੇ ਵਿੱਚ 200 ਰੁਪਏ 1 ਕੁਇੰਟਲ ਦਾ ਸਾਡਾ ਲੁੱਟਿਆ, ਇਸ ਕਰਕੇ ਜਿਹੜਾ ਕਿਸਾਨਾਂ ਸਿਰ ਕਰਜ਼ਾ ਉਹ 'ਤੇ ਲੀਕ ਮਾਰੀ ਜਾਵੇ। ਅਗਲੀ ਗੱਲ ਅਸੀਂ ਕਹਿੰਦੇ ਹਾਂ ਵੀ ਇਹ ਦਹਾਈ ਪਾਉਂਦੇ ਹੈ ਵੀ ਪਾਣੀ ਕਿਸਾਨਾਂ ਦੇ ਥੱਲੇ ਭੇਜਤਾ, ਅਸੀਂ ਉਹ ਨੀਤੀ 'ਚ ਪਾਇਆ ਵੀ ਪਾਣੀ ਸਾਰੇ ਖੇਤਾਂ ਟੇਲਾਂ ਤੱਕ ਪਹੁੰਚਾਇਆ ਜਾ ਸਕਦਾ, ਇਹ ਪਹੁੰਚਾਉਣਾ ਚਾਹੀਦਾ। ਅਗਲੀ ਗੱਲ ਅਸੀਂ ਕਹਿੰਦੇ ਹਾਂ ਵੀ ਕਿਸਾਨ ਜਦ ਖੇਤ 'ਚ ਕੰਮ ਕਰਦਾ ਉਹ ਇਹਨਾਂ ਦਾ ਉਹ ਨਾਰਾ ਜੈ ਜਵਾਨ ਜੈ ਕਿਸਾਨ ਜਿਹੜਾ ਇਹਨੇ ਕਿਸੇ ਸਮੇਂ ਦਿੱਤਾ ਸੀ, ਉਹ ਇਹ ਮੰਗ ਕਰਦਾ ਕਿ ਕਿਸਾਨ ਨੂੰ 10,000 ਰੁਪਏ ਜਿਹੜਾ ਪੈਨਸ਼ਨ ਹੈ ਉਹ ਦਿੱਤੀ ਜਾਵੇ। ਅਗਲੀ ਗੱਲ ਅਸੀਂ ਇਹ ਕਹਿੰਦੇ ਹਾਂ ਵੀ ਜਦੋਂ ਅਸੀਂ ਖੇਤ 'ਚ ਕੰਮ ਕਰਦੇ ਹਾਂ ਕੋਈ ਕੁਦਰਤੀ ਆਫਤ ਆਉਂਦੀ ਹੈ, ਸਰਕਾਰ ਉਹ ਪ੍ਰਬੰਧ ਕਰੇ, ਉਹ ਪੈਸਾ ਰਾਖਵਾਂ ਰੱਖੇ ਜਿਹੜਾ ਸਾਰੇ ਕਿਸਾਨਾਂ ਨੂੰ ਤੁਰੰਤ ਉਹਨਾਂ ਦਾ ਅੱਖਾਂ ਪੂੰਝੀਆਂ ਜਾਣ, ਉਹਨਾਂ ਨੂੰ ਦਿੱਤਾ ਜਾ ਸਕੇ। ਜੇ ਤੁਸੀਂ ਸਾਰੀਆਂ ਗੱਲਾਂ ਜੋੜ ਲਓ, ਆਹ ਜਿਹੜਾ ਬਜਟ 'ਚ ਪੇਸ਼ ਕੀਤਾ ਹੈ ਉਹਦਾ ਨਿਗੂਣ ਹੈ, ਇਸ ਕਰਕੇ ਅਸੀਂ ਇਸ ਗੱਲ ਤੋਂ ਸੰਤੁਸ਼ਟ ਨਹੀਂ। ਸੱਚੀ ਮਿੱਚੀ ਅਸੀਂ ਕਹਿੰਦੇ ਹਾਂ ਵੀ ਅਸੀਂ ਜੀਰੀ ਦੀ ਖੇਤੀ 'ਚੋਂ ਤੰਗ ਆਏ ਹੋਏ ਹਾਂ, ਅਸੀਂ ਉਰੇ ਬਨਸਵੰਤਾ ਲੈ ਕੇ ਆਉਣੀ ਚਾਹੁੰਦੇ ਹਾਂ, ਪਰ ਬਨਸਵੰਤਾ ਆਉਂਦੀ ਕਿਉਂ ਨਹੀਂ? ਇਸ ਕਰਕੇ ਨਹੀਂ ਆਉਂਦੀ
ਕਿ ਉਹਨਾਂ ਦਾ MSP ਰੇਟ ਨਹੀਂ, ਵਪਾਰੀ ਜਦੋਂ ਫਸਲ ਮੰਡੀ 'ਚ ਆਉਂਦੀ ਹੈ ਉਹਨੂੰ ਰੋਲ ਦਿੰਦੇ ਹੈ। ਇਸ ਕਰਕੇ ਜੇ ਵਣ ਸੰਬੰਧਤਾ ਸੱਚੀ ਵਿੱਚ ਲੈ ਕੇ ਆਉਣੀ ਹੈ ਤਾਂ ਕੇਰਲਾ ਸਰਕਾਰ ਦੀ ਤਰਜ਼ 'ਤੇ ਪੰਜਾਬ ਸਰਕਾਰ MSP ਦੇਵੇ। ਅਸੀਂ ਲੋਕਾਂ ਅੱਗੇ ਅੱਜ ਇਹ ਅਪੀਲ ਕਰ ਦਾਂਗੇ ਵੀ ਜੀਰੀ ਨੂੰ ਅਸੀਂ ਖੇਤ ਦੇ ਲਵੇ ਵੀ ਨਹੀਂ ਲੱਗਣ ਦਿੰਦੇ। ਅਤੇ ਅਗਲੀ ਗੱਲ ਅਸੀਂ ਕੀ ਕਹਿੰਦੇ ਹਾਂ ਵੀ ਇਹ ਕਹਿੰਦੇ ਆ ਵੀ ਤੇਲ ਬੀਜ ਜਿਹੜੇ ਬਾਹਰ ਮੰਗਵਾਉਂਦੇ ਆ ਇਹਨਾਂ ਦਾ ਬਹੁਤ ਸਾਰਾ ਪੈਸਾ ਉਸ ਪਾਸੇ ਜਾਂਦਾ ਹੈ। ਅਸੀਂ ਕਹਿੰਦੇ ਹਾਂ ਵੀ ਅਸੀਂ ਜਮੀਨ ਨਹੀਂ ਜਾਣ ਦਿੰਦੇ, MSP ਦੇਵੇ ਅਤੇ ਅਸੀਂ ਸਾਰੇ ਕਿਸਾਨ ਤਿਆਰ ਹਾਂ ਅਤੇ ਸਾਰੀਆਂ ਫਸਲਾਂ ਬੀਜਣ ਨੂੰ। ਅਗਲੀ ਗੱਲ ਇਹ ਹੈ ਵੀ ਕੱਲ੍ਹ ਮੈਂ ਇੱਕ ਗੱਲ ਸੁਣਿਆ ਸੀ ਜਿਹੜੇ ਆਪਣੇ ਸ੍ਰੀ ਜਾਖੜ ਹੈ ਉਹ ਕਹਿੰਦੇ ਜੀ 23 ਅਤੇ MSP ਦਾ ਦੇ ਦਈਏ, ਪਰ MSP ਕਿਹੜਾ ਕਿਸਾਨ ਸਾਰੇ ਬੀਜਣਗੇ। ਅਸਲ ਦੇ ਵਿੱਚ ਰੌਲਾ ਇਸ ਗੱਲ ਦਾ ਹੈ ਵੀ ਇਹ ਖੇਤੀ ਨੀਤੀ ਤਿਆਰ ਕਰਨ ਜਿਹੜੀ ਅਸੀਂ ਉਹਨਾਂ ਨੂੰ ਦੇ ਕੇ ਆਏ ਹਾਂ ਖਰੜਾ ਉਹ ਲਾਗੂ ਕਰਨ, ਫਿਰ ਹੀ ਕਿਸਾਨਾਂ ਦੀ ਭਲਾਈ ਹੋ ਸਕਦੀ ਹੈ। ਨਹੀਂ ਬਜਟ ਦੇ ਵਿੱਚ ਜਿਹੜੀਆਂ ਗੱਲਾਂ ਪਾਈਆਂ ਨੇ ਇਹ ਉਹੀ ਨੇ ਜਿਹੜੀਆਂ ਪਹਿਲਾਂ ਸਬਸਿਡੀਆਂ ਚੱਲਦੀਆਂ ਨੇ, ਉਹੀ ਰਕਮ ਹੈ ਜਿਹੜੀ ਪਹਿਲਾਂ ਪ੍ਰਚਾਰ ਕਰਦੇ ਹੈ। ਪਰ ਜ਼ਮੀਨੀ ਪਾਣੀ ਨੂੰ ਬਚਾਉਣ ਦੀ ਤੁਸੀਂ ਇੱਕ ਵੱਡੀ ਮੰਗ ਰੱਖੀ ਆ, ਧੂਰੀ ਸੰਗਰੂਰ ਦੇ ਵਿੱਚ ਵੱਡੇ ਪੱਧਰ ਦੇ ਵਿੱਚ ਜਿਹੜਾ ਨਹਿਰੀ ਪਾਣੀ ਆ ਕਿਸਾਨਾਂ ਦੇ ਖੇਤਾਂ ਤੱਕ ਪਹੁੰਚ ਰਿਹਾ। ਪਿਛਲੇ ਦਿਨੀ ਸੁਨਾਮ ਦੇ ਵਿੱਚ 20 ਕਿਲੋਮੀਟਰ ਲੰਬੀ ਜਿਹੜੀ ਪਾਈਪਲਾਈਨ ਆ ਉਹ ਵੀ ਵਿਛਾਈ ਗਈ ਹੈ। ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ ਵੀ ਜਿਹੜੇ ਸਟੈਪ ਨਾਲ ਕੰਮ ਕੀਤਾ ਜਾ ਰਿਹਾ ਲੱਗਦਾ ਵੀ ਹਾਂ ਜ਼ਮੀਨੀ ਪਾਣੀ ਬਚੂਗਾ? ਦੇਖੋ ਪਹਿਲੀ ਗੱਲ ਤਾਂ ਇਹ ਹੈ ਵੀ ਜਦੋਂ ਅਸੀਂ ਕੋਈ ਚੀਜ਼ ਖਾਲੀ ਕਰਦੇ ਹਾਂ ਜਿਹੜੀ ਜ਼ਮੀਨੀ ਪਾਣੀ ਹੈ ਇਹ ਅਸਲ ਦੇ ਵਿੱਚ ਇਹਨਾਂ ਦੀ ਨੀਤੀ ਨਾਲ ਇਹਨਾਂ ਦੀ ਪਾਲਿਸੀ ਨੇ ਖਤਮ ਕੀਤਾ ਹੈ। ਇਹ ਤਾਂ ਕੀਤਾ ਕਿ ਇਸ 'ਤੇ ਉਹੀ ਜਿਹੀ ਫਸਲ ਬੀਜੀ ਗਈ ਹੈ ਜਿਹੜੀ ਫਸਲ ਨਾ ਸਾਡੀ ਖੁਰਾਕ ਹੈ ਨਾ ਇਸ ਧਰਤੀ ਦੇ ਉੱਤੇ ਉਹਨੂੰ ਬੀਜਣ ਦੀ ਜਿਹੜੀ ਅਸਲ ਦੇ ਵਿੱਚ ਇੱਥੇ ਬੀਜਦੇ ਹੈ ਉਹ ਇਸ ਗੱਲ ਦੀ ਮੰਗ ਕਰਦੀ ਹੈ ਵੀ ਇੱਥੇ ਇੰਨੀ ਬਾਰਿਸ਼ ਹੋਣੀ ਚਾਹੀਦੀ, ਬਦਲ ਚਾਹੀਦਾ। ਜੇ ਉਹਦਾ ਬਦਲ ਉਹਦਾ ਸਿੱਧਾ ਹੈ ਵੀ ਸਭ ਤੋਂ ਵਧੀਆ ਇਹੀ ਹੈ ਵੀ MSP ਲੈ ਕੇ ਆਉਣ ਅਤੇ ਬਦਲ ਅਸੀਂ ਬਦਲ ਨੂੰ ਤਿਆਰ ਹਾਂ ਕਿਉਂਕਿ ਸਾਨੂੰ ਉਸ ਗੱਲ ਦੀ ਲੋੜ ਹੈ। ਅਸੀਂ ਆਉਣ ਵਾਲੀ ਪੀੜ੍ਹੀਆਂ ਵਾਸਤੇ ਜਿਹੜੀ ਸਾਡੀ ਦਾਤ ਹੈ ਜਿਹਨੂੰ ਕੁਦਰਤੀ ਦਾਤ ਕਹਿੰਦੇ ਹਾਂ ਉਹਨੂੰ ਅਸੀਂ ਸਾਰੇ ਬਚਾਉਣਾ ਚਾਹੁੰਦੇ ਹਾਂ ਅਤੇ ਉਹ ਬਚ ਸਕਦੀ ਹੈ ਜੇ ਅਸਲ ਦੇ ਵਿੱਚ ਉਹਦੀ ਭਰਾਈ ਕੀਤੀ ਜਾ ਸਕੇ, ਉਹਦੀ ਭਰਾਈ ਸੌਖੀ ਹੋ ਕੀਤੀ ਜਾ ਸਕਦੀ ਹੈ, ਕੋਈ ਵੱਡੀ ਗੱਲ ਨਹੀਂ। ਪਰ ਸਰਕਾਰ ਦੀ ਨੀਤੀ ਠੀਕ ਹੋਵੇ, ਇਹਦੀ ਨੀਤੀ ਠੀਕ ਹੋਵੇ, ਉਹ ਸਾਰਾ ਕੁਝ ਹੋ ਸਕਦਾ। ਪਰ ਜਿਹੜੀ ਬਜਟ ਵਾਲੀ ਗੱਲ ਤੁਸੀਂ ਅੱਜ ਕਰਦੇ ਹੋ ਅਸੀਂ ਇਹਨੂੰ ਨਗੂਣਾ ਸਮਝਦੇ ਹਾਂ, ਅਸੀਂ ਉੱਠ ਤੋਂ ਛਾਲੀ ਲਾਉਣ ਦੇ ਬਰਾਬਰ ਸਮਝਦੇ ਹਾਂ ਇਹਨੂੰ। ਭਾਈ ਕਿਵੇਂ ਦੇਖਦੇ ਹੋ ਕਿਤੇ ਨਾ ਕਿਤੇ ਗੰਨਾ ਜਿਹੜੇ ਕਿਸਾਨਾਂ ਦਾ ਬਕਾਇਆ ਸੀ ਉਹਦੇ ਲਈ ਵੀ ਇੱਕ ਵੱਡੀ ਅਮਾਊਂਟ ਰੱਖੀ ਗਈ ਹੈ? ਕਿਉਂਕਿ ਜਿਹੜਾ ਗੰਨੇ ਬਕਾਏ ਦੀ ਗੱਲ ਕਰਦੇ ਹੋ ਇਹ ਪਹਿਲੀ ਵਾਰ ਨਹੀਂ, ਪਿਛਲੀਆਂ ਵਾਰਾਂ 'ਚ ਵੀ ਹੋਇਆ ਗਿਆ, ਪਿਛਲੇ ਬਜਟਾਂ ਦੇ ਵਿੱਚ ਵੀ ਪਾਇਆ ਗਿਆ, ਪਰ ਉਹ ਨਹੀਂ ਸਿਰੇ 'ਚ ਲੱਗੀ ਗੱਲ ਹੈ ਕਿਉਂਕਿ ਸਰਕਾਰ ਦੀ ਨੀਤੀ ਨਹੀਂ ਹੈਗੀ। ਅਸੀਂ ਵਾਰ ਵਾਰ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਵੀ ਜੇ ਬਜਟ ਲੈ ਕੇ ਆਉਣਾ ਬਜਟ ਉਸ ਤਰ੍ਹਾਂ ਦਾ ਲੈ ਕੇ ਆਓ ਜਿਹੜਾ ਕਿਸਾਨ ਪੱਖੀ ਹੋਵੇ। ਇਹ ਕਿਸਾਨ ਪੱਖੀ ਨਹੀਂ ਹੈਗਾ ਜਿਹੜਾ ਬਜਟ ਹੁਣ ਪੇਸ਼ ਕੀਤਾ ਸਰਕਾਰ ਨੇ, ਇਹਦੇ ਵਿੱਚੋਂ ਕਈ ਝਲਕਾਂ ਪੈਂਦੀਆਂ। ਜਿਹੜਾ ਇਹ ਕਾਰਪੋਰੇਟ ਪੱਖੀ ਹੈਗਾ ਕੰਪਨੀਆਂ ਦੇ ਪੱਖੀ ਆ, ਜਿਹੜੇ ਬੀਜ ਨੇ ਇਹ ਕੰਪਨੀਆਂ ਤੋਂ ਲੈ ਜਾਣਗੇ, ਉਹ ਪੈਸਾ ਜਿਹੜਾ ਕੰਪਨੀਆਂ ਦੇ ਖਾਤੇ 'ਚ ਜਾਣਾ ਹੈਗਾ। ਇਸ ਕਰਕੇ ਜਿਹੜਾ ਕਿਸਾਨਾਂ ਦਾ ਕੋਈ ਫਾਇਦਾ ਨਹੀਂ ਹੋਣਾ। ਤੁਸੀਂ ਆਪ ਦੇਖ ਲਿਓ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਸਾਲਾਂ ਦੇ ਵਿੱਚ ਕਿਸਾਨ ਕਿੰਨਾ ਕੁ ਡਿਵੈਲਪ ਹੁੰਦਾ ਇਸ ਬਜਟ ਦੇ ਨਾਲ, ਨਹੀਂ ਹੋਣਾ। ਇਹ ਉੱਥੇ ਦੀ ਉੱਥੇ ਗੱਲ ਖੜੀ ਹੈ ਜਿਹੜੀ ਪਿੱਛੇ ਚੱਲ ਰਿਹਾ ਸਮਾਂ। ਅਲੱਗ ਅਲੱਗ ਫਸਲਾਂ ਦੇ ਤੁਸੀਂ ਬਦਲਾਓ ਦੀ ਗੱਲ ਕਰਦੇ ਹਾਂ, 575 ਕਰੋੜ ਰੁਪਇਆ ਇਸੇ ਗੱਲ ਪਿੱਛੇ ਰੱਖਿਆ ਗਿਆ ਕਿ ਜਿਹੜੀ ਅਲੱਗ ਅਲੱਗ ਫਸਲਾਂ ਨੇ ਉਹਨਾਂ ਦੀ ਬਿਜਾਈ ਹੋ ਸਕੇ। ਜਿਹੜੀ ਮੁੱਖ ਸੰਕਟ ਖੇਤੀ ਦਾ ਹੈਗਾ ਝੋਨੇ ਨੂੰ ਲੈ ਕੇ ਪਾਣੀ ਡੂੰਘਾ ਹੁੰਦਾ, ਉਹਦੀ ਜਿਹੜੀ ਸਮੱਸਿਆ ਦਾ ਹੱਲ ਕੀਤਾ ਜਾ ਸਕੇ? ਕਿਉਂਕਿ ਜੇ ਪਾਣੀ ਦੀ ਗੱਲ ਕਰਦੇ ਸਰਕਾਰ ਜੇ ਪਾਣੀ ਨੂੰ ਬਚਾਉਣਾ ਚਾਹੁੰਦੀ ਹੈਗੀ ਤਾਂ ਨਹਿਰੀ ਪਾਣੀ ਦਰਿਆਵੀ ਪਾਣੀ ਬਹੁਤ ਜ਼ਿਆਦਾ ਸਾਡੇ ਪੰਜਾਬ ਦੇ ਵਿੱਚ, ਉਹਦਾ ਸਿਸਟਮ ਨਹੀਂ ਹੈਗਾ। ਪਰ ਜਦੋਂ ਹੜ੍ਹ ਆਉਂਦੇ ਨੇਗੇ ਹੜ੍ਹਾਂ ਦੇ ਨਾਲ ਖੇਤੀ ਤਬਾਹ ਹੁੰਦੀ ਹੈ। ਉਸ ਪਾਣੀ ਨੂੰ ਕੰਟਰੋਲ ਕਰਨ ਵਾਸਤੇ ਜੇ ਸਰਕਾਰ ਉਹ ਪ੍ਰਬੰਧ ਕਰੇ ਜਾਂ ਰੀਚਾਰਜ ਦਾ ਪ੍ਰਬੰਧ ਕਰੇ ਪਾਣੀ ਬਚ ਸਕਦਾ ਹੈਗਾ, ਪਰ ਪਾਣੀ ਬਚਾਉਣ ਵੱਲ ਸਰਕਾਰ ਦੀ ਨੀਤੀ ਨਹੀਂ ਹੈਗੀ ਫਿਲਹਾਲ। ਕਿਉਂਕਿ ਪਾਣੀ ਜਿਹੜਾ ਹੁਣ ਵੱਡੇ ਵੱਡੇ ਪ੍ਰੋਜੈਕਟ ਲਗਾਏ ਜਾਣ, ਜਿਵੇਂ ਮੈਂ ਪਹਿਲਾਂ ਗੱਲ ਕਰੀ ਆ ਧੂਰੀ ਸੰਗਰੂਰ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਨਹਿਰੀ ਪਾਣੀ ਜਿਹੜਾ ਹੈਗਾ ਉਹ ਪਹੁੰਚਾਇਆ ਜਾ ਰਿਹਾ, ਸੁਨਾਮ 'ਚ ਵੀ ਹੁਣ 20 ਕਿਲੋਮੀਟਰ ਲੰਬੀ ਪਾਈਪਲਾਈਨ ਦਾ ਜਿਹੜਾ ਨੀਂਹ ਪੱਥਰ ਰੱਖਿਆ ਗਿਆ। ਜਿਹੜਾ ਪਾਈਪਲਾਈਨ ਦੀ ਗੱਲ ਕਰਦੇ ਹੋ ਜਿਹੜਾ ਨਹਿਰੀ ਪਾਣੀ ਆ ਰਿਹਾ, ਉਹ ਨਹਿਰੀ ਪਾਣੀ ਪਹਿਲਾਂ ਵੀ ਉਹਨਾਂ ਸੀ ਜਿੰਨਾ ਕੁ ਜ਼ਮੀਨਾਂ ਨੂੰ ਲੱਗਦਾ ਸੀ। ਜਿਹੜਾ ਹੁਣ ਏਰੀਆ ਵਧਾਇਆ ਗਿਆ ਇਹ ਪਾਣੀ ਕਿੱਥੋਂ ਲੈ ਕੇ ਆਉਣਗੇ? ਜਾਂ ਤਾਂ ਫਿਰ ਨਹਿਰਾਂ ਦੀ ਕਪੈਸਿਟੀ ਵਧਾਉਣ, ਨਹਿਰਾਂ ਚੌੜੀਆਂ ਕਰਨ, ਹੋਰ ਵੱਡੀਆਂ ਕੀਤੀਆਂ ਜਾਣ ਤਾਂ ਪਾਣੀ ਆਊਗਾ। ਪਰ ਹੁਣ
ਗੱਲ ਇਹ ਹੈ ਨਾ, ਸਿਸਟਮ ਇਹ ਮੰਗ ਕਰਦਾ ਵੀ ਨਹਿਰਾਂ ਦਾ ਵਿੱਚ ਜਿਹੜੇ ਨਹਿਰਾਂ ਦੀ ਕਪੈਸਿਟੀ ਹੈਗੀ ਉਹਨੂੰ ਕਿਵੇਂ ਵਧਾਉਣਗੇ ਇਹ? ਪਾਣੀ ਤਾਂ ਪਹਿਲੀ ਨਹੀਂ ਪੂਰਾ ਹੋ ਰਿਹਾ, ਕੁੱਲ ਮਿਲਾ ਕੇ ਜਜ਼ਾ ਨਹੀਂ ਹੈਗਾ ਤੁਹਾਨੂੰ? ਨਹੀਂ ਬਿਲਕੁਲ ਨਹੀਂ, ਇਹ ਮਤਲਬ ਜਿਹੜੀ ਸਰਕਾਰ ਨੇ ਬਜਟ ਪੇਸ਼ ਕੀਤਾ ਹੈਗਾ ਇਹ ਕਿਸਾਨ ਪੱਖੀ ਨਹੀਂ ਹੈ, ਕਾਰਪੋਰੇਟ ਪੱਖੀ ਹੈਗਾ, ਇਹ ਅਮੀਰਾਂ ਦੇ ਪੱਖ ਦਾ ਬਜਟ ਹੈਗਾ। ਬਾਈ ਜੀ ਤੁਹਾਡਾ ਕੀ ਨਾਮ? ਮੈਂ ਭੁਪਿੰਦਰ ਸਿੰਘ ਲੌਂਗਵਾਲ ਜੀ, ਸੂਬਾ ਆਗੂ ਕਿਰਤੀ ਕਿਸਾਨ ਯੂਨੀਅਨ। ਕਿਸ ਤਰੀਕੇ ਨਾਲ ਦੇਖਦੇ ਹੋ ਪੰਜਾਬ ਸਰਕਾਰ ਦੇ ਵੱਲੋਂ ਇੱਕ ਵੱਡੀ ਜਿਹੜੀ ਰਕਮ ਆ ਖੇਤੀਬਾੜੀ ਦੇ ਲਈ ਰੱਖੀ ਗਈ ਆ, 13,794 ਕਰੋੜ ਰੁਪਏ ਸਿਰਫ ਖੇਤੀਬਾੜੀ ਦੇ ਲਈ ਰੱਖੇ ਗਏ ਨੇ, ਉਹ ਚੀਜ਼ ਨੂੰ ਕਿਵੇਂ ਦੇਖਦੇ? ਦੇਖੋ ਜੀ, ਖੇਤੀਬਾੜੀ ਦਾ ਜਿੰਨਾ ਹਿੱਸਾ ਹੈਗਾ ਟੋਟਲ ਇਕਾਨਮੀ ਦੇ ਵਿੱਚ ਅਤੇ ਜਿੰਨੇ ਲੋਕ ਖੇਤੀਬਾੜੀ 'ਤੇ ਨਿਰਭਰ ਹੈਗੇ ਆ ਉਹਦੇ ਅਕੋਰਡਿੰਗ ਜਿਹੜਾ ਬਜਟ ਹੈ ਹਜੇ ਵੀ ਨਹੀਂ ਰੱਖਿਆ ਗਿਆ ਹੈਗਾ। ਔਰ ਉਹ ਟੋਟਲ ਜੋ ਬਜਟ ਹੈ ਉਹ ਬਜਟ, ਮੰਨ ਲਓ ਅਸੀਂ ਤਾਂ ਖੇਤੀਬਾੜੀ ਪੋਲਿਸੀ ਦੀ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਪੰਜਾਬ ਲਈ ਖੇਤੀਬਾੜੀ ਪੋਲਿਸੀ ਲੈ ਕੇ ਆਵੇ ਪ੍ਰੋਪਰ, ਔਰ ਜਿਹੜੀ ਪੋਲਿਸੀ ਦੇ ਵਿੱਚ ਡਾਇਵਰਸੀਫਿਕੇਸ਼ਨ ਵੀ ਹੋਵੇ ਔਰ ਸਾਰੀਆਂ ਜਿਹੜੀਆਂ ਫਸਲਾਂ ਅਸੀਂ ਬੀਜੀ ਉਹਨੂੰ ਖਰੀਦਣ ਦਾ ਪ੍ਰਬੰਧ ਹੋਵੇ, ਔਰ ਜਿਹੜੀ ਜ਼ੋਨ ਆਧਾਰਿਤ ਖੇਤੀ ਦੀ ਡਿਮਾਂਡ ਕਰਦੇ ਹਾਂ ਔਰ ਜਿਹੜੇ ਜ਼ੋਨ 'ਚ ਜਿਹੜੀਆਂ ਫਸਲਾਂ ਹੁੰਦੀਆਂ ਨੇ ਉਹਦੇ ਪ੍ਰੋਸੈਸਿੰਗ ਯੂਨਿਟ ਉੱਥੇ ਲੱਗਣ, ਇਹ ਡਿਮਾਂਡ ਅਸੀਂ ਸਰਕਾਰ ਤੋਂ ਕਰਦੇ ਹਾਂ, ਉਸ ਪਾਸੇ ਨੂੰ ਸਰਕਾਰ ਵੱਧ ਨਹੀਂ ਰਹੀ। ਬਿਲਕੁਲ, ਅਗਰ ਆਪਾਂ ਗੱਲ ਕਰੀਏ ਤਾਂ ਪੰਜਾਬ ਸਰਕਾਰ ਦੇ ਵੱਲੋਂ 13,784 ਕਰੋੜ ਰੁਪਏ ਦਾ ਜਿਹੜਾ ਬਜਟ ਆ ਪੇਸ਼ ਕੀਤਾ ਗਿਆ, ਕਿਤੇ ਨਾ ਕਿਤੇ ਕਿਸਾਨਾਂ ਨੂੰ ਜਿਹੜਾ ਇਹ ਬਜਟ ਆ ਘੱਟ ਲੱਗਦਾ ਨਜ਼ਰ ਆ ਰਿਹਾ, ਕਿਤੇ ਨਾ ਕਿਤੇ ਕਿਸਾਨ ਨਾ ਖੁਸ਼ ਨਜ਼ਰ ਨੇ ਅਤੇ ਹੋਰ ਆਪਣੀਆਂ ਮੰਗਾਂ ਜਿਹੜੀਆਂ ਹੈਗੀਆਂ ਨੇ ਪੰਜਾਬ ਦੀ ਖੇਤੀਬਾੜੀ ਨੂੰ ਬਚਾਉਣ ਦੇ ਲਈ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਤੋਂ ਮੰਗ ਕਰ ਰਹੇ ਨੇ। ਚਰਨਜੀਵ ਕੌਸ਼ਲ, ਸੰਗਰੂਰ ਤੋਂ, ਨਿਊਜ਼ 18 ਪੰਜਾਬ।